ربی شرالی صدری و یسری امری یا رحمان یا رحیم یا مدبر الملک صلوات اچھی آواز نال خاندان تطہیر اللہم ماما بھینا تواڈا پتر بھرا عزیزاں منت کرداں تھوڑا جہا بچیاں تے کنٹرول کرو جو 4:17 انہاں دے تائیں پہنچا لئی عظیم پبلک عظیم بادشاہاں دا دروازہ عظیم مولا دے مومن بانیاں دی محنت مولا قبول کرے تواڈا ٹر کے آیا مولا قبول کرے اساں اکیراں دی نوکری مولا قبول کرے سارے کری آکھو کا آمین جڑے دربار بیٹھو امام حسین ہوئے جڑا ہن وی یاد ہے میری دہلیز تے آسیں ہور بن کے ویسے علیہ السلام بن کے مجلس امام حسین بولن نال نہ بندے دی پرسنالٹی خراب ہوندی ہے نہ کپڑے نو وٹ پاؤندا امام حسین دے میں تھوڑا جا آپ ہی میک تو دور پڑھدا پیا امام حسین دی مجلس سے بولن نال گناہ دی تختی صاف ہوندی ہے اور نسوانا صاحب نہیں چنگی لگ دی زبان و ذاکر نوں جڑی لنگر سات واری منگے ذکر اچھ نہ بولے کام از کام لائیو کیمرہ جو چلدا پہ اے پوری دنیا تے امجد شاہ گلشن شاہ منیر کھوکر جڑے پڑ گئے مولا دے مدا انان نہیں وکھیندا اے لائیو کیمرہ پوری دنیا تے توہن وی وکھیندا پہ با مجلس والا کیڑائی تے لنگر والا کیڑائی کام از کام اتنی کوشش کرو جو تہاڈی آواز ذاکر دیاں کناں تائیں پہنچ جاوے دریا دے روڑے تو روز وے دائیں کدی ولا دا پہاڑ دی ٹھئی تھوڑا جا لیول ودھیا ہے بھائی جی میں بول لیو نہیں تھوڑا جا جتنا تو دا اتے بولنا ہے اتنا میں اتے قصیدہ پڑھنا ہے دریا دے روڑے تو روز وے دائیں کدی ولا دا پہاڑ دی ٹھئی علی دی مائی آئی کعبے اندر دیوار دے وے دراڑ دی ٹھئی او بن علی دے نبی نہیں بن دے تو ملہ ہو کے علی تو پھر گئے بہشت منگنا ہے نبی دے در تو شرم نو ہوں دی بتھاڑ دی ٹھئی سبحان اللہ سبحان اللہ جی میں لو اوہ بھبڑے آنا ہے تینج لگ گئے بمائلہ شروع ہی ہونے تے سونا تو دی بولے ہو میں تو آڈا ممنون ہاں ایک ستر اور تو قصیدہ جی ڈیڑ وینڈ پڑھ کے بھائی دے والے ممبر کرے لمبا پڑھن تے پروگرام نہیں نواز مجالس آلیا اینج کار کے نا کیمرے دا منہ موڑی رکھیں جو صرف دنیا مہینہ ویکھے انانوی ویکھے با مجلس سنن کون آیا ہی تے مجلس ویکھن کون آیا ضروری تے نہیں باہر لا کرت دو بات تو آڈے تے پڑھے تے تا مجلس ہے کوشش کیتی کرو تو آڈا ورڈ تے نہ آئیں ببڑے آنے دا پورے ملک تے نہ آئیں تے مالک تو آن نصیب رکھے اسی باہر سن دے ہیں نا تو آڈی انگلہ نسوانا صاحب قرآن دی قسم ہے ہاں ٹھر دے بس آڈے علاقے دی ذاتے امام حسین دی ماں انہاں چوکھا دے وے تے بادشاہ دے سارے مدا خانی ببڑے آنے پڑھن تے جے تو آڈا اتنا نہ آئیں تے مڑ کوشش کیتی کرو تھوڑا جا بولن دی کدی حجرے چ بہ کے سوچیا ہی جو کیڈا رتبہ شیر جلیدہ سبحان اللہ کدی حجرے چ بہ کے سوچیا ہی جو کیڈا رتبہ شیر جلیدہ جہن دے نال خدا خود آپ کرائے عقد نبی دی دھیدہ تے کو سید شان سنیندہ پہ اللہ دے خاص ولیدہ تو جو سید کہا کے سین پلنا ہے تے ان کی پتہ شان علیدہ جی میں بھلا انہیں بھائی مکرو آ گیا ملانگ دی جھونپڑی اگے سمجھ آن دی پہیے تے ملانگ نو آ کے بجڑا ہے جھونپڑی اتے علم ہے نا اے علم لا چاہ چاچا چہرہ ہوندہ گیا سرخ علی دے نوکر دا ترے چار گلہ کی تھیاں مکرو نال تے میں بھوڑے نے علیہ سنا ہوا بھائی بڑیاں سادیاں جی گلہ ایسا کیا علم لا چا تے ملانگا دے کلی اے فقیران دی اے گریب داران دا علم اے تھو نہیں لہنا اے کلی اے فقیران دی اے گریب داران علم تو نہیں لا
ਯਾਰ ਹੁਬਦਾਰਾ ਦਾ ਅਲਮ ਇਥੋਂ ਨਹੀਂ ਲਾਹਣਾ ਮਛਲੀਆਂ ਦਰਿਆ ਵਿੱਚ ਪਰਿੰਦੇ ਹਵਾ ਵਿੱਚ ਮੋਮਨ ਆਪਣੀ ਦੁਆ ਵਿੱਚ ਮਲੰਗ ਸਹਿਰਾ ਵਿੱਚ ਤੇ ਮੈਂ ਬਬੜਾਣੇ ਦੇ ਬਾਹਰ ਗਾਜ ਪਿਆ ਤਾਂ ਇਹ ਕੁੱਲੀ ਫਕੀਰਾ ਦੇ ਸੁਬਹਾਨ ਅੱਲਾ ਭਾਈ ਸੁਬਹਾਨ ਅੱਲਾ ਭਾਈ ਰੰਗ ਲੱਗਣ ਹਾਏ ਦਰੀਆ ਦੂਜਾ ਨਰ ਹੈਦਰੀ ਤੀਜਾ ਨਰ ਹੈਦਰੀ ਚੌਥਾ ਨਰ ਹੈਦਰੀ ਪੰਜਵਾਂ ਨਰ ਹੈਦਰੀ ਕੁੱਲੀ ਫਕੀਰਾ ਦੀ ਘਰ ਨੌਕਰ ਅਲੀ ਦਾ 21-22 ਰਜਬ ਦੀ ਦਰਮਿਆਨੀ ਰਾਤ ਅਗਰ ਝੌਂਪੜੀ ਥੱਲੇ ਆ ਜਾਵੇ ਇਮਾਮ ਜਾਫਰ ਸਾਦਕ ਦੇ ਕੂੰਦਿਆਂ ਦੀ ਨਿਆਜ਼ ਤੈਨੂੰ ਰਜਾ ਕੇ ਖਵੈਸਾ ਏ ਕੁੱਲੀ ਫਕੀਰਾ ਦੀ ਘਰ ਨੌਕਰ ਅਲੀ ਦਾਦਾ ਮੇਰੀ ਝੌਂਪੜੀ ਦਾ ਦਰਵਾਜ਼ਾ ਤੇਰੇ ਮਹਿਲ ਨੂੰ ਸਾਹਮਣੇ ਮੈਂ ਰੋਜ਼ਾਨਾ ਵੇਦਾ ਤੇਰੇ ਦਰਵਾਜ਼ੇ ਤੋਂ ਸਵਾਲੀ ਭੱਜ ਕੇ ਲੱਗਦਾ ਅੱਗੂ ਖੈਰਾ ਦੇਵਣ ਵਾਲਾ ਜੋ ਹੁੰਦਾ ਕੋਈ ਨਹੀਂ ਮੇਰੀ ਝੌਂਪੜੀ 24 ਘੰਟਿਆਂ ਚ ਕਿਸੇ ਨੂੰ ਦਿਲ ਹੀ ਭੇਜ ਇੱਥੇ ਲੰਗਰ ਜਾਰੀ ਏ ਕੁੱਲੀ ਫਕੀਰਾ ਦੀ ਘਰ ਹੁਬਦਾ ਅਲਮ ਸਹਾਰਾ ਓ ਸਾਗੂ ਨਗਾ ਕੁਝ ਰਲਿਓ ਕੁਝ ਰਲਿਓ ਸੁਬਹਾਨ ਅੱਲਾ ਚਾਚਾ ਹਯਾਤੀ ਹੋ ਵੀ ਆ ਸ਼ੌਕਤ ਮੈਂ ਇਹੋ ਜਿਹਾ ਸ਼ੇਰ ਪੜਾ ਮਾਲਿਕ ਤੁਹਾਡੇ ਵਾਲੇ ਨੂੰ ਸ਼ਿਫਾਏ ਕਾਮਲਾ ਤਾ ਫਰਮਾਏ ਗੁਲਾਮ ਅਬਾਸ ਨੂੰ ਮਾਲਿਕ ਦੁਨੀਆਂ ਦਾ ਕੋਈ ਗਮ ਨਾ ਦੇਵੇ ਮਲਕ ਸਾਹਿਬ 70 ਮੈਂ ਇਹੋ ਜੀ ਪੜਾ ਥਕਾਵਟ ਤੁਹਾਡੀ ਇੱਥੋਂ ਚਵੀਜ ਕੇ ਇੰਡੀਆ ਮੋਦੀ ਦੇ ਘਰ ਜਾ ਪਵੇ ਥਕਾਵਟ ਦਾ ਤਲੀ ਦੇ ਮੰਨਣ ਵਾਲੇ ਦਾ ਜੋੜ ਹੀ ਕੋਈ ਨਹੀਂ ਆ ਲੈ ਨਵਾਜ਼ ਮਜਾਲਸ ਵਾਲਿਆ ਇਵੇਂ ਚੱਕਰ ਦੇ ਕੈਮਰੇ ਨੂੰ ਮੈਂ ਬਲੱਡ ਚੈੱਕ ਕਰਾਂ ਜੋ ਕਿਹੜੇ ਬੰਦੇ ਦਾ ਲੋ ਏ ਇਹ ਆਦੇ ਮੈਂ ਨਮਾਜ਼ ਪੜ੍ਹਦਾ ਮੇਰੇ ਸਾਹਮਣੇ ਅਲਮ ਆਉਂਦਾ ਏ ਮੇਰੀ ਨਮਾਜ਼ ਨਹੀਂ ਰਾਂਦੀ ਆ ਮੈਂ ਲਾਂਘੀਂਦੀ ਆ ਕੇ ਚਾਕ ਪਾ ਕੇ ਆਉਂਦਾ ਏ ਬੰਦੇ ਦਾ ਪੁੱਤਰਾ ਹਯਾ ਕਰ ਅੱਲਾ ਕੋ ਗਾਜ਼ੀ ਤੇ ਨਾਜ਼ੇ ਸੁਬਹਾਨ ਅੱਲਾ ਜੀਵੇ ਬਹੁਤ ਮਿਹਰਬਾਨੀ ਮਲੰਗ ਪਿਆ ਦੇ ਬੰਦੇ ਦਾ ਪੁੱਤਰਾ ਹਯਾ ਕਰ ਅੱਲਾ ਕੋ ਗਾਜ਼ੀ ਤੇ ਨਾਜ਼ੇ ਹੋ ਤੂੰ ਦਾ ਹੈ ਅੱਲਾ ਨਮਾਜ਼ੀ ਗਾਜ਼ੀ ਦਾ ਬਾਬਾ ਨਮਾਜ਼ੇ ਬਾਬਾ ਨਮਾਜ਼ ਤੋ ਰੱਬ ਰੱਬ ਖਰੀਦਾ ਓ ਰੱਬ ਹੀ ਵੀ ਬਾਰਾ ਦਾ ਅਲਮ ਇਥੋਂ ਨਹੀਂ ਕਿਦੋ ਲੈ ਆਵਾਂ ਪੰਜਾਬੀ ਕਿਦੋ ਲੈ ਆਵਾਂ ਸੁਬਹਾਨ ਅੱਲਾ ਤੂੰ ਰੱਬ ਰੱਬ ਕਰਦਾ ਏ ਰੱਬ ਵੀ ਬਾਹਰਾਂ ਦਾ ਅਲਮ ਇਥੋਂ ਨਹੀਂ ਲਾਣਾ ਇਹ ਆਦਾ ਮੇਰਾ ਘਰ ਬੜਾ ਸੋਹਣਾ ਏ ਨੌਕਰ ਅਲੀ ਦਾਦਾ ਮੁੜ ਕੀ ਹੋਇਆ ਤੇਰਾ ਘਰ ਜੋ ਸੋਹਣਾ ਹੈ ਤੂੰ ਆਪ ਜੇ ਕੋੜੇ ਦਾ ਘੋੜਾ ਹੈ ਸਰ ਚਵੇ ਭਬੜਾਣੇ ਵਾਲਿਆ ਉਹ ਜਦ ਇਸ ਬਾਰ ਬਾਰ ਆਖਿਆ ਮੇਰਾ ਘਰ ਸੋਹਣਾ ਹੈ ਤੇ ਮਲੰਗ ਪਿਆ ਦੇ ਘਰ ਤੇਰਾ ਸੋਹਣਾ ਜ਼ਰੂਰ ਲੇਕਿਨ ਅਸੀਂ ਦੀ ਸਮਾਏ ਹੋ ਆਵੇ ਕੇਸ ਜੋ ਪੜੀ ਤੇ ਗਾਜ਼ੀ ਦੇ ਅਲਮਾ ਦੀ ਛਾਏ ਅਲਮਾ ਦੀ ਛਾਏ ਅਲਮ ਤਲੇ ਰਾਏ ਉਹ ਰਾਸ਼ ਅਜ਼ਾਦਾ ਸੁਬਹਾਨ ਅੱਲਾ ਨਸਲਾਂ ਦੀ ਖੈਰ ਹੋ ਜਾਵੇ ਇਹ ਆਦਾ ਦੂਹਾਂ ਕੰਮਾਂ ਚੋ ਇਹ ਕੰਮ ਹੋਣਾ ਹੈ ਇਹ ਜਿਹੜੇ ਨੇ ਉਹ ਬੋਲਦੇ ਕਿਲੇ ਚੋਖੇ ਤੇ ਨੇ ਇਹ ਵੀ ਤੇ ਹੋ ਸਕਦਾ ਹੈ ਲੇਕਿਨ ਕਬਰ ਚ ਬੰਦੇ ਇਕੱਲਿਆਂ ਵੰਜਣਾ ਕਿਲੇ ਰਾਣੇ ਨੇ ਜਾਂ ਬਦੀਨੀ ਜਾਂ ਬਬੜਿਆਣੇ ਤੇ ਜਾਂ ਲੋਲੇ ਵਾਲੇ ਇਮਾਮ ਹੁਸੈਨ ਦੀ ਮਜਲਿਸ ਵਿੱਚ ਬੋਲਣ ਦੀ ਤਾਈ ਦੇ ਜ਼ਿਕਰ ਦਾ ਪਤਾ ਉੱਥੇ ਲੱਗਣਾ ਉਹਨਾਂ ਜ਼ਬਾਨਾਂ ਤੇ ਫਾਲਜ ਨਹੀਂ ਪਿਆ ਜਿਹੜੀਆਂ ਜ਼ਿਕਰੇ ਹੁਸੈਨ 'ਚ ਬੋਲੀਆਂ ਕਾਇਨਾਤ ਦਾ ਅਮੀਰ ਅਲੀ ਆ ਦੇ ਜਿਹੜੀ ਜ਼ਬਾਨ ਅੱਜ ਇਸ ਦੁਨੀਆਂ ਤੇ ਜ਼ਿਕਰੇ ਹੁਸੈਨ 'ਚ ਬੋਲੀ ਆ ਕੱਲ੍ਹ ਉਸ ਬੰਦੇ ਦੀ ਕਬਰ ਜਾਂ ਮੈਂ ਅਲੀ ਬੋਲਣਾ ਹੈ ਜਾਂ ਮੇਰਿਆ ਪੁੱਤਰਾ ਬੋਲਣਾ ਸਰ ਚਵਿਆ ਭਾਈ ਸਰ ਚਵਿਆ ਇਹ ਯਾਦ ਹੈ ਜਾਂ ਮੈਂ ਤੈਨ ਮਾਰਨਾ ਹੈ ਜਾਂ ਮੈਂ ਤੇਰਾ ਘਰ ਸਾੜਨਾ ਨੌਕਰ ਅਲੀ ਦਾਦ ਹੈ ਨਾ ਤੂੰ ਮੈਨ ਮਾਰਨਾ ਹੈ ਨਾ ਮੇਰਾ ਘਰ ਸਾੜਨਾ ਹੈ ਵਜ੍ਹਾ ਕੀ ਹੈ ਤਾਂ ਮਲੰਗ ਆਦਾ ਹੈ
ਜ਼ਿੰਦਗੀ ਦਾ ਮਾਲਕ ਅਲੀ ਏ ਤੂੰ ਮੈਂ ਕੋ ਨਹੀਂ ਮਾਰ ਸੰਗਦਾ ਹੋ ਜ਼ਿੰਦਗੀ ਦਾ ਮਾਲਕ ਅਲੀ ਏ ਤੂੰ ਮੈਂ ਕੋ ਨਹੀਂ ਮਾਰ ਸੰਗਦਾ ਹੋ ਕੱਖਾਂ ਦੀ ਅਜੂ ਪੜੀ ਨੂੰ ਬਿਲਕੁਲ ਤੂੰ ਨਹੀਂ ਸਾੜ ਸੰਗਦਾ ਬਿਲਕੁਲ ਤੂੰ ਨਹੀਂ ਸਾੜ ਸੰਗਦਾ ਇਗਾਰੇ ਉੱਤੇ ਪਾਰਾ ਏ ਓ ਮੇਰਾ ਸਰਦਾਰ ਦਾ ਸੁਭਾਨ ਅੱਲਾ ਸੁਭਾਨ ਅੱਲਾ ਜਿਵੇਂ ਪਿਆ ਉੱਜੜ ਗਈਆਂ ਅਲੀ ਦੀਆਂ ਧੀਆਂ ਸਫ਼ਰ ਥੱਕ ਪਏ ਮੁਸਾਫਿਰ ਨਾ ਥੱਕੇ ਸ਼ੌਕਤ ਜਿਵੇਂ ਜਵਾਨੀ ਹੋ ਵੀ ਅਜ਼ਾਦਾਰ ਹੈ ਅੱਲਾ ਜ਼ਿੰਦਗੀ ਕਰੀ ਮਾਵਾਂ ਭੈਣਾਂ ਮੈਂ ਅਪੀਲ ਪਹਿਲੇ ਵੀ ਕੀਤੀ ਹੈ ਹੁਣ ਵੀ ਮਿੰਨਤ ਕਰਦਾ ਥੋੜ੍ਹਾ ਜਿਹਾ ਬੱਚਿਆਂ 'ਤੇ ਕੰਟਰੋਲ ਕਰੋ ਜੀ ਅੱਛਾ ਚਲੋ ਕਸੀਦਾ ਪੜ੍ਹੋ ਤਾਂ ਮੈਂ ਸਾਹਿਬ ਭਾਈ ਹਰੀ ਪੜ੍ਹ ਲੈ ਸੀ ਠੀਕ ਹੈ ਆਓ ਭਾਈ ਚਲੋ ਤੁਹਾਡਾ ਇਵੇਂ ਦਿਲ ਹੈ ਰਾਹ ਜਾਣੇ ਅਤੇ ਸ਼ਾਹ ਜਾਣੇ ਉਹ ਪੜ੍ਹਨ ਚਾਹ ਜੀ ਚਲੋ ਮੈਂ ਪੜ੍ਹ ਦੇਣਾ ਸ਼ੌਕਤ ਨੂੰ ਪਸੰਦ ਕਸੀਦਾ ਬਾਈ ਜੀ ਇੱਥੇ ਖਲੋਨਾ ਉਹ ਆਖਦਾ ਬਾ ਕਸੀਦਾ ਪੜ੍ਹੋ ਬੋ ਕਹਿ ਜੰਨਤ ਨਹੀਂ ਜਾਣਾ ਅਤੇ ਬਸ ਰਾਹ ਜਾਣੇ ਅਤੇ ਸ਼ਾਹ ਜਾਣੇ ਜੇ ਬਬੜਾਣੇ ਦੀ ਤਬੀਅਤ ਲੱਗੀ ਏ ਤਾਂ ਮੈਂ ਦੱਸ ਛੋੜਾਂ ਬਾ ਜੰਨਤ ਕਹਿ ਨਹੀਂ ਜਾਣਾ ਸਾਰੇ ਤਿਆਰ ਹੋ ਜੀ ਉਹ ਸੁਣ ਲੈ ਉਸ ਜੰਨਤ ਨਹੀਂ ਮੰਜਣਾ ਸੁਣ ਲੈ ਉਸ ਜੰਨਤ ਨਹੀਂ ਮੰਜਣਾ ਸੁਣ ਲੈ ਉਸ ਜੰਨਤ ਨਹੀਂ ਮੰਜਣਾ ਸੁਣ ਲਓ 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 ਉਸ ਜੰਨਤ ਨਹੀਂ ਮੰਜਣਾ ਬਾਰਾਂ ਜੂਨ ਹੋਵੇ ਬਬੜਿਆ ਮਜਲਸ ਹੋਵੇ ਗੁਲਸ਼ਨ ਸ਼ਾਹ ਪੜਨ ਆਵੇ ਮੋਮਨ ਦੁਆ ਕਰਨ ਮੁੜ ਜਿਹੜਾ ਇੰਜ ਕਰਕੇ ਪਵੇ ਉਸ ਜੰਨਤ ਨਹੀਂ ਮੰਜਣਾ ਸ਼ਾਬਾਸ਼ ਭਾਈ ਸ਼ਾਬਾਸ਼ ਭਾਈ ਹੈਦਰੀ ਸੁਣ ਲਓ ਉਸ ਜੰਨਤ ਨਹੀਂ ਮੰਜਣਾ ਸੁਣ ਲਓ ਉਸ ਜੰਨਤ ਨਹੀਂ ਮੰਜਣਾ ਸੁਣ ਲਓ ਉਸ ਜੰਨਤ ਨਹੀਂ ਮੰਜਣਾ ਆਪਣੇ ਕੋਲੋਂ ਨਹੀਂ ਆਖਿਆ ਅੱਲਾ ਪਿਆ ਦੇ ਕੋਈ ਮੇਰੇ ਰਾਹ ਵਿੱਚ ਪਹਾੜਾ ਦੀ ਤਰ੍ਹਾਂ ਸੋਨਾ ਦੇਵੇ ਸੱਤਰ ਹਜ ਪੈਦਲ ਕਰੇ ਸਫਾ ਤੇ ਮਰਵਾ ਦੇ ਦਰਮਿਆਨ ਤਵਾਫ ਕਰੇ ਨਾ ਮਰ ਜਾਵੇ ਮੁਹੱਬਤ ਅਲੀ ਦਾ ਕਾਇਲ ਨਹੀਂ ਉਸ ਜੰਨਤ ਨਹੀਂ ਮੰਜਣਾ ਭਲਾ ਉਹ ਵੀ ਸੁਣ ਲੈ ਉਸ ਜੰਨਤ ਨਹੀਂ ਮੰਜਣਾ ਸੁਣ ਲੈ ਉਸ ਜੰਨਤ ਨਹੀਂ ਮੰਜਣਾ ਸੁਣ ਲਓ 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 ਦੱਸਾ ਮੈਂ ਕਹਿ ਆਖੇ ਬੋਸ ਜੰਨਤ ਨਹੀਂ ਮੰਜਣਾ ਸਰ ਚਵੇ ਨਹੀਂ ਮੰਜਣਾ ਸਕੂ ਦੱਸਿਆ ਸਕੂ ਦੱਸਿਆ ਸਕੂ ਦੱਸਿਆ ਸਕੂ ਦੱਸਿਆ ਪਾਕ ਰਸੂਲ ਹੈ ਜੁੰਦਾ ਹਰ ਇੱਕ ਅਮਲ ਫਜ਼ੂਲ ਹੈ ਸਕੂ ਦੱਸਿਆ ਪਾਕ ਰਸੂਲ ਹੈ ਜੁੰਦਾ ਹਰ ਇੱਕ ਅਮਲ ਫਜ਼ੂਲ ਹੈ ਜੈ ਤੇ ਨਾਰਾਜ਼ ਬਤੂਲ ਹੈ ਉਸ ਜੰਨਤ ਨਹੀਂ ਵਜਣਾ ਭਾਈ ਕੀ ਬਾਤ ਹੈ ਜ਼ਿੰਦਾਬਾਦ ਜੀਓ ਭਾਏ ਜਿਵੇਂ ਕੋਈ ਵਾਸਨਾ ਨਾ ਲੱਗੇ ਕਿਬਲਾ ਸਾਹਿਬ ਦਾ ਜਿਵੇਂ ਅਲੀ ਕੇ ਬਾਪ ਨੇ ਕਲਮਾ ਨਹੀਂ ਪੜ੍ਹਾ ਥਾ ਤੇਰੇ ਪਿਓ ਪੜ੍ਹੇ ਤੈਨੂੰ ਪਤਾ ਹੀ ਨਹੀਂ ਦੀਨ ਦੀ ਬੁਨਿਆਦ ਦਾ ਨਾਮ ਇਮਰਾਨ ਹੈ ਸ਼ਬੀਰ ਦੇ ਮਿੰਬਰ ਤੇ ਖੜ ਕੇ ਹਜ਼ਰਤ ਇਮਰਾਨ ਦਾ ਤਾਰਫ ਕਰਾਵਾ ਗੱਲ ਕਿਹੜੀ ਯਾਦ ਆ ਇਸ ਪਾਲ ਦੋ ਕੁਰਾਨ ਇੱਕ ਨਬੀ ਦਾ ਸੁਲਤਾਨ ਦੂਜਾ ਕੁਲ ਦਾ ਕੁਲੀਮਾਨ ਜਿਹੜਾ ਨਹੀਂ ਮੰਨਦਾ ਬੇਈਮਾਨ ਸ਼ੈਤਾਨ ਤੇ ਜਿਹੜਾ ਫਤਵੇ ਲਾਈ ਮੇਰਾ ਉਸ ਜੰਨਤ ਨਹੀਂ ਮੰਜਣਾ ਮਲੰਗਾ ਕਦਣ ਬੋਲਣਾ
ਕਦਣ ਬੋਲ ਰਹੀ ਹਾਚਾ ਹੈ ਦਰੀ ਜੀ ਉਹ ਪਏ ਹੱਥ ਉੱਚੇ ਅਗਰ ਤੇਰਾ ਦਿਲ ਇੱਜ਼ਤ ਨਾਲ ਜ਼ਿੰਦਗੀ ਗੁਜ਼ਾਰਾ ਐਲਾਨ ਕਰ ਕੇ ਆਦਾ ਜੇ ਮਕਸਦ ਹੈ ਜ਼ਿੰਦਗੀ ਦਾ ਕਰ ਜ਼ਿਕਰ ਤੁਲਾਤ ਜਲੀ ਦਾ ਇਹ ਫਰਮਾਨ ਨਬੀ ਦਾ ਕਰ ਵਿਰਤ ਨਾਮੇ ਅਲੀ ਦਾ ਇਸ ਜ਼ਿਕਰ ਤੂੰ ਇਸ ਜ਼ਿਕਰ ਤੂੰ ਇਸ ਜ਼ਿਕਰ ਤੂੰ ਇਸ ਜ਼ਿਕਰ ਤੂੰ ਜਿਹੜਾ ਟੋਕਦਾ ਯਾਨੀ ਨਾਮੇ ਅਲੀ ਤੂੰ ਰੋਕਦਾ ਇਸ ਜ਼ਿਕਰ ਤੂੰ ਜਿਹੜਾ ਟੋਕਦਾ ਯਾਨੀ ਨਾਮੇ ਅਲੀ ਤੂੰ ਰੋਕਦਾ ਜਿਹੜਾ ਨਜਫ ਦੇ ਸ਼ਾਹ ਨੂੰ ਭੋਕਦਾ ਉਸ ਜੰਨਤ ਨਹੀਂ ਵਜ ਬੋਲੋ ਬੋਲੋ ਅਲੀ ਲਾਲ ਕਲੰਦਰ